ए नथिली नकदी नथिली ए नथिली नकदी नथिली तेरी वीड़ी गोरी पतली ते वंगा नाले छिणक दिया ते वंगा नाले छिणक दिया ए नथिली नकदी नथिली ए वाली कन दी वाली ए वाली कन दी वाली सोनी लगती कमीज उनु काली नीचन जे मुखड़े ते नी गोरे चिट्टे मुखड़े ते ए थे वा मुंदरी द थे वा सारी उम्र कर में तेरी सेवा नी खाबों विच आन वाली नी खाबों विच आन वाली क्या बात है सुपना जिहा लगदा पिया पर जदों तुसी विदेशां दी सरजमीं ते किते गए तुसी परफॉर्मेंसेस ले गए अपनी मिट्टी नू अपने लाहौर नू केड़ा गीत सी जदों तुसी उनू बयान तुहानू सुकून दिंदा सी तुहाडे ज़हन नू जदों जदों तुसी उस गीत बारे सोचदे सी और मेरियां अखां ने मैं बेसिकली ते मियांवाली तों रहण वाला जी जिहड़ा जिथे जम पल हुंदा है ओह उस धरती नाल उस मिट्टी नाल खास लगाव हुंदा ते लाहौर ने मैनू जवान किया हौसला दिता है हिम्मत दी शऊर दिता है अखा दिखा ने जेड़े इलाके मैं पैदा होया वह नाँ ईसा खेल है मैं जदों लाहौर आके सैटल होया तो लाहौर फिर कुछ इंज लगता से मैनू आवाज़ा आदि ने पिछे मैं थोन सुनाना हूँ छोड़ लाहौर दे बंगले सोहना चंगा है अपना शार व्या मियां वाली रवां दिलदार क्या बात है छोड़ लाहौर दे बंगले सोहना चंगा है अपना शार व्या मियां वाली रवां दिलदार मान साहब तुहाडी खान साहब नाल सबब किद्दां बणिया मिलण दा 2010 ਦੇ ਵਿੱਚ ਜੀ ਲੰਡਨ ਇੰਗਲੈਂਡ ਸ਼ੋਜ਼ ਕਰਨ ਗਿਆ ਹੋਇਆ ਸੀ ਅਤੇ ਫਿਰ ਉੱਥੇ ਇਹਨਾਂ ਦਾ ਬੇਟਾ ਜੋ ਇਸ ਵਕਤ ਖੁਦ ਬਹੁਤ ਅੱਛਾ ਗਾ ਰਿਹਾ ਔਰ ਸਾਂਬਲ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਮੈਂ ਉਸ ਵਕਤ ਵੀ ਮੈਂ ਕਿਹਾ ਯਾਰ ਜੇ ਕੁਦਰਤ ਨੇ ਕਿਤੇ ਸਬੱਬ ਬਣਾਇਆ ਤਾਂ ਮੇਰੀ ਦਿਲ ਦੀ ਖੁਆਇਸ਼ ਹੈ ਕਿ ਮੈਂ ਉਹਨਾਂ ਨਾਲ ਕਿਤੇ ਮੇਰੀ ਵੀ ਮੁਲਾਕਾਤ ਮੈਨੂੰ ਇਸ ਗੱਲ ਦਾ ਹੋਰ ਵੀ ਚਾਅ ਹੋਇਆ ਕਿ ਉਹਨੇ ਦੱਸਿਆ ਪਾਪਾ ਤੁਹਾਨੂੰ ਜਾਣਦੇ ਨੇ ਤੁਹਾਡੇ ਗਾਣੇ ਬਾਰੇ ਵਾਕਫ ਨੇ ਕਿਉਂਕਿ ਬਹੁਤ ਸਾਰੀਆਂ ਕੰਪੋਜੀਸ਼ਨ ਜਿਹੜੀਆਂ ਇਹਨਾਂ ਦੀਆਂ ਗਾਈਆਂ ਨੇ ਕਈ ਵਾਰੀ ਉਹਨਾਂ ਦੇ ਵਰਡ ਚੇਂਜ ਕਰਕੇ ਅਤੇ ਕਿਉਂਕਿ ਉਹ ਇਹਨਾਂ ਤੋਂ ਇੰਨਾ ਜ਼ਿਆਦਾ ਮੈਂ ਪ੍ਰਭਾਵਿਤ ਸੀ ਅਤੇ ਉਹ ਗਾਇਕੀ ਉਹ ਸਟਾਈਲ ਮੈਨੂੰ ਸੂਟ ਵੀ ਇੰਨਾ ਕਰਦਾ ਸੀ ਔਰ ਜਿਸ ਤਰ੍ਹਾਂ ਮੇਰਾ ਇੱਕ ਫਿਲਮ ਦੇ ਵਿੱਚ ਗਾਣਾ ਸੀ ਚੰਨ ਨਾਲ ਚਾਨਣੀ ਤਾਰੇ ਨਾਲ ਲੋ ਮਾਇਆ ਤੇਰੀਆਂ ਮੈਂ ਤੇਰੀ ਸੋਹਣਿਆ ਮੈਂ ਕਮਲਾ ਨਮਾਇਆ ਤਾਂ ਮੈਂ ਮਤਲਬ ਗਾ ਲੈਂਦਾ ਸੀ ਇਹਨਾਂ ਦੀ ਇਜਾਜ਼ਤ ਤੋਂ ਬਗੈਰ ਵੀ ਕਿਤੇ ਮੁਲਾਕਾਤ ਤਾਂ ਹੋਣੀ ਪਰ ਮੈਨੂੰ ਇਹ ਸੀਗਾ ਕਿ ਜ਼ਰੂਰ ਉਹਨਾਂ ਨੂੰ ਖੁਸ਼ੀ ਹੋਈ ਹੋਊਗੀ ਕਿ ਮੇਰਾ ਗਾਣਾ ਕੋਈ ਗਾਹ ਅੱਗੇ ਕੋਈ ਗਾ ਰਿਹਾ ਤਾਂ ਮਾਨ ਸਾਹਿਬ ਤੁਸੀਂ ਇੰਨੀਆਂ ਮੈਂ ਕਹਾਂਗੀ ਕਿ ਆਪਣੇ ਲੋਕਰ 'ਚ ਲੋਕ ਕਰਕੇ ਰੱਖਦੇ ਹੋ ਚੀਜ਼ਾਂ ਉਹਦੇ ਵਿੱਚ ਅਤਾਉਲਾ ਖਾਨ ਸਾਹਿਬ ਦੇ ਜੋ ਹੈ ਗਾਏ ਹੋਏ ਗੀਤ ਨੇ ਅਜਿਹਾ ਗੀਤ ਅੱਜ ਤੁਹਾਨੂੰ ਮੌਕਾ ਦਿੱਤਾ ਰੱਬ ਨੇ ਕਹਿ ਲਓ ਖਾਨ ਸਾਹਿਬ ਨੇ ਖੁਦ ਤੁਹਾਨੂੰ ਮੌਕਾ ਦਿੱਤਾ ਕੋਈ ਅਜਿਹਾ ਗੀਤ ਜੋ ਅੱਜ ਤੁਸੀਂ ਉਹਨਾਂ ਕੋਲੋਂ ਸੁਣਨਾ ਚਾਹੁੰਦੇ ਹੋ ਬਹੁਤ ਜ਼ਿਆਦਾ ਲਿਸਟ ਹੈ ਮੈਂ ਕੋਈ ਮਤਲਬ ਸਾਰੀ ਰਾਤ ਬੈਠ ਕੇ ਤਾਂ ਵੀ ਗੀਤ ਖਤਮ ਨਹੀਂ ਹੋਣਗੇ ਜੀ ਅਤੇ ਫਿਰ ਵੀ ਮੈਨੂੰ ਬਹੁਤ ਅੱਛਾ ਲੱਗਦਾ ਜੀ ਅਗਰ ਦੋ ਲਾਈਨਾਂ ਉਹਦੀਆਂ ਗਾ ਦਿਓ ਤਾਂ ਮੇਰੇ ਲਈ ਬਹੁਤ ਖੁਸ਼ਕਿਸਮਤ ਵਧੀਆ ਲੱਗੂ ਮੈਨੂੰ ਮੇਰੀ ਸਾਹਮਣੇ ਤੁਸੀਂ ਬੈਠ ਕੇ ਗਾ ਰਹੇ ਹੋ ਕਿ ਸਾਰੀ ਰਾਤ ਰੋਈ ਹਾਂ ਮੈਂ